सतनाम श्री वाहिगुरु साहिब जी। आओ गुरु रूप प्यारी साध संगत जी, गुरु साहिब जी की कृपा दे नाल भादो का महीना संपूर्ण होया है। असू का महीना जो कि देसी महीनिया के मुताबिक सतवां महीना ये आरंभ हो रहा है। ते धन गुरु अर्जन देव साहब जी महाराज समुचे सिख जगत नु हर महीने नु संबोधित करके एक उपदेश दिंदे ने। उस उपदेश नु सारी सिख संगत बारह माह दे पाठ दे नाल जानती है। सतगुरु जी का मकसद है कि चल कोई नहीं, जे तू भादो दे महीने दे विच प्रभु दे नाल नहीं जुड़ सकिया ते कोई नहीं, वो समा लंघ गया। वो नवा महीना चढ़ रहा है, असू दा महीना चढ़ रहा है। आ जा इस महीने दे विच गुरु दी शरण पै जा, बंदगी करन लग जा, नाम जपन लग जा ते अपने जीवन दा मनोरथ पूरा कर ले। सतगुरु जी बख्शिश करते ने हर देसी महीना जो भी चढ़ता है, जिन्होंने असं संगरान का दिन करके जानते हैं। तो सतगुरु जी ने हर महीने की प्रथाई एक शब्द एक हुक्म सानू बख्शिश किया। ये पावन पवित्र बाणी बारह माह की, जो कि धन श्री गुरु ग्रंथ साहब महाराज जी के 133 अंक से विराजमान है। तो आप विचों कई संगत को शायद ना पता होवे, ये पवित्र गुरबाणी धन गुरु अर्जन देव साहब महाराज जी ने संगत की बेनती दे उत्ते श्री हरिमंदर साहब सरोवर के कंडे दे उत्ते मंजी साहब वाले स्थान के बार बारह माह की बाणी का उच्चारण स्थान बनया होया, जिथे सतगुरु जी ने समुची कौम बारह माह की बाणी रूपी परप करके। सतगुरु जी का मकसद सीगा ये बारह माह की बाणी जिवें शुरू होंदी है, किरत करम के विछड़े कर कृपा मिलो राम, कि अपने किते हुए कमां दे करके सच्चे पातशाह जी असीं तेरे तो विछड़ के भटक रहे हैं, खुआर हो रहे हैं, दुख भोग रहे हैं। ते इहदी बाणी दी बाणी दा अंत हुंदा है महादिवस मूरत भले जिस को नदर करे, नानक मंगे दरस दान कृपा करो हरे। जिहड़ा बाणी का अंत है ये अकाल पुरख के मिलाप के नाल, जिन जिन नाम ध्याया तिन तिन काज सरे, अपने जीवन का असली मकसद की पूर्ति दे नाल हुंदा है। कि एक साल के अंदर गुरु के बचना नू कमा के हर महीने सतगुरु तेनू बचन दिंदे ने, उस हुक्म नू कमा के तू अपने जीवन का जिहड़ा असली मनोरथ है उहनू पूरा कर सकदा। सो सतगुरु जी बख्शिश करदे ने, आओ असीं पहले असू दे महीने का सतगुरु जी सानू की बख्शिश कर रहे ने वो शब्द बारह माह दा असू दे महीने दा, आओ पहले वो श्रवण करिए जी। सतनाम श्री वाहिगुरु साहिब जी। असुन प्रेम उमाहड़ा क्यों मिलिए हर जाए, मन तन प्यास दर्शन कणी कोई आण मिलावे माए, संत सहाई प्रेम के ओ दिन कै लागा पाए, वेण प्रभ क्यों सुख पाईए दूजी नहीं जाए, जिनी चाखिया प्रेम रस से तृप्त रहे आ गाए, आप त्याग बिनती कर है ले हो प्रभु लड़ लाए, जो हर कांत मिलाइया से बिछड़ कथे न जाए, प्रभ बिन दूजा को नहीं नानक हर सरनाए,
ਅਸੂ ਸੁਖੀ ਵਸੰਦੀਆਂ ਜਿਨਾ ਮਿਆ ਹਰਿ ਰਾਏ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਅਸੁਨ ਪ੍ਰੇਮ ਉਮਾਹੜਾ ਕਿਉਂ ਮਿਲੀਏ ਹਰ ਜਾਏ ਕਿ ਜਿਵੇਂ ਹਾੜ ਜੇਠ ਦੀ ਅੱਤ ਦੀ ਗਰਮੀ ਤੋਂ ਬਾਅਦ ਸਾਵਣ ਦੇ ਮੀਂਹ ਤੇ ਭਾਦੋ ਦੀਆਂ ਕਈ ਕਈ ਪੈਰ ਦੀਆਂ ਝੜੀਆਂ ਕਈ ਕਈ ਪੈਰ ਦੀਆਂ ਕਹਿਰ ਦੀਆਂ ਧੁੱਪਾਂ ਤੋਂ ਬਾਅਦ ਜਿਵੇਂ ਅਸੂ ਦਾ ਮਹੀਨਾ ਚੜਦਾ ਹੈ ਜਿਸ ਮਹੀਨੇ ਦੇ ਵਿੱਚ ਨਾ ਤੇ ਬਹੁਤਾ ਮੀਂਹ ਪੈਂਦਾ ਹੈ ਨਾ ਬਹੁਤੀ ਗਰਮੀ ਹੈ ਤੇ ਨਾ ਹੀ ਬਹੁਤੀ ਸਰਦੀ ਹੈ ਬੜਾ ਨਿਰਾਲਾ ਜਿਹਾ ਮਹੀਨਾ ਹੈ ਅਸੂ ਦਾ ਮਹੀਨਾ ਬਨਸਪਤੀ ਦੇ ਵਿੱਚ ਇਸ ਮਹੀਨੇ ਦੌਰਾਨ ਮਿਠਾਸ ਭਰਦੀ ਹੈ ਹਰਿਆਵਲ ਛਾਂਦੀ ਹੈ ਤਿਵੇਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਸਮਾਂ ਲੰਘ ਗਿਆ ਉਹ ਲੰਘ ਗਿਆ ਹੁਣ ਅਸੂ ਦਾ ਮਹੀਨਾ ਚੜ ਰਿਹਾ ਅਸੂ ਨ ਪ੍ਰੇਮ ਉਮਾਹੜਾ ਕਿਤੇ ਤੇਰੇ ਅੰਦਰ ਵੀ ਅਕਾਲ ਪੁਰਖ ਦੇ ਅਕਾਲ ਪੁਰਖ ਵਾਹਿਗੁਰੂ ਦੇ ਪ੍ਰਤੀ ਪਿਆਰ ਉਮੜ ਜਾਏ ਕਿਤੇ ਪਿਆਰ ਦਾ ਉਛਾਲ ਆ ਜਾਏ ਕਿਉਂ ਮਿਲੀਏ ਹਰ ਜਾਏ ਤੇ ਕਿਤੇ ਅਸੀਂ ਕੋਸ਼ਿਸ਼ ਕਰੀਏ ਉਸ ਮਾਰਗ ਤੇ ਜਾਣ ਦੀ ਜਿਸ ਮਾਰਗ ਤੇ ਜਾ ਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧੰਨ ਅਕਾਲ ਪੁਰਖ ਵਾਹਿਗੁਰੂ ਜੀ ਦਾ ਪਿਆਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਹਾਸਲ ਕਰ ਸਕੀ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੰਦੇ ਨੂੰ ਅਗਰ ਪਿਆਸ ਮਹਿਸੂਸ ਹੋਏਗੀ ਤਾਂ ਹੀ ਵਿਅਕਤੀ ਪਾਣੀ ਵਾਲੇ ਪਾਸੇ ਜਾਏਗਾ ਤੇ ਅਸੀਂ ਕਈ ਵਾਰ ਨੋਟਿਸ ਕੀਤਾ ਹੋਏਗਾ ਪਾਣੀ ਦੀ ਪਿਆਸ ਲੱਗਦੀ ਹੈ ਪਾਣੀ ਲੈਣ ਲਈ ਜਾਣ ਲੱਗਦੇ ਹਾਂ ਜਦੋਂ ਜਾਣ ਲੱਗਦੇ ਹਾਂ ਤੇ ਕੋਈ ਅਜਿਹੀ ਫੋਨ ਕਾਲ ਆ ਜਾਂਦੀ ਹੈ ਜਾਂ ਕੋਈ ਅਜਿਹਾ ਜ਼ਰੂਰੀ ਕੰਮ ਚੇਤੇ ਆ ਜਾਂਦਾ ਹੈ ਜਦੋਂ ਉਸ ਕੰਮ ਦੇ ਵਿੱਚ ਰੁੱਝ ਜਾਂਦੇ ਹਾਂ ਤੇ ਇੱਥੇ ਤੱਕ ਭੁੱਲ ਜਾਂਦੇ ਹਾਂ ਕਿ ਅਸੀਂ ਪਾਣੀ ਪੀਣਾ ਸੀ। ਕਈ ਵਾਰੀ ਭੁੱਖ ਮਿਟ ਜਾਂਦੀ ਹੈ ਬੰਦਾ ਇੰਨਾ ਜ਼ਿਆਦਾ ਕੰਮ 'ਚ ਰੁੱਝ ਜਾਂਦਾ ਹੈ ਜਾਂ ਅੱਜ ਕੱਲ੍ਹ ਬੱਚੇ ਵੀਡੀਓ ਗੇਮਾਂ ਵਿੱਚ ਇੰਨਾ ਰੁੱਝ ਜਾਂਦੇ ਨੇ ਕਿ ਭੁੱਖ ਲੱਗੀ ਹੁੰਦੀ ਹੈ ਪਰ ਭੁੱਲ ਜਾਂਦੇ ਨੇ ਕਿਉਂ ਕਿਉਂਕਿ ਜਿੱਧਰ ਧਿਆਨ ਹੋਏਗਾ ਉੱਧਰ ਖਿੱਚ ਹੋਏਗੀ ਜਿੱਧਰ ਧਿਆਨ ਹੋਏਗਾ ਉੱਧਰ ਖਿੱਚ ਹੋਏਗੀ ਜਦ ਉਸ ਪਾਸਿਓ ਧਿਆਨ ਹਟਦਾ ਹੈ ਤੇ ਫਿਰ ਪਿਆਸ ਆਪਣਾ ਜ਼ੋਰ ਪਾਉਂਦੀ ਹੈ ਕਿ ਪਿਆਸ ਲੱਗੀ ਤੇ ਜਦੋਂ ਪਿਆਸ ਜ਼ੋਰ ਉਹਨਾਂ ਚਿਰ ਜਿੰਨਾ ਚਿਰ ਧਿਆਨ ਇੱਧਰ ਉੱਧਰ ਫਸਾਉਂਦਾ ਰਹੇਗਾ ਉਹ ਪਿਆਸ ਦੱਬ ਜਾਏਗੀ ਪਰ ਜਿੱਦਾਂ ਹੀ ਉੱਧਰੋਂ ਧਿਆਨ ਹਟਾਏਗਾ ਫਿਰ ਪਿਆਸ ਆਪਣਾ ਜ਼ੋਰ ਪਾਏਗੀ ਉਹ ਮਿਟੇਗੀ ਨਹੀਂ ਜਿੰਨਾ ਚਿਰ ਪਾਣੀ ਪੀ ਨਾ ਲਵੇ ਉਹਨਾਂ ਚਿਰ ਅੰਦਰੋਂ ਤ੍ਰਿਪਤੀ ਨਹੀਂ ਮਿਲੇਗੀ। ਹੁਣ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਇਹਦੇ ਵਿੱਚ ਅਸੁਨ ਪ੍ਰੇਮ ਉਮਾਹੜਾ ਕਿਉਂ ਮਿਲੀਏ ਹਰ ਜਾਏ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ ਕਿ ਮੇਰੇ ਮਨ ਨੂੰ ਮੇਰੇ ਤਨ ਨੂੰ ਸਰੀਰ ਨੂੰ ਇਸ ਵੇਲੇ ਪ੍ਰਭੂ ਦੇ ਦਰਸ਼ਨਾਂ ਦੀ ਪਿਆਸ ਲੱਗ ਚੁੱਕੀ ਤੇ ਮੈਨੂੰ ਕੋਈ ਮਿਲਾ ਦੇਵੇ ਪਿਆਸ। ਸਭ ਤੋਂ ਪਹਿਲੀ ਗੱਲ ਸਾਨੂੰ ਇਹ ਅਹਿਸਾਸ ਹੋਵੇ ਕਿ ਸਾਨੂੰ ਪਿਆਸ ਲੱਗੀ ਇਹ ਤਾਂ ਅਹਿਸਾਸ ਹੋਏਗਾ ਜਦੋਂ ਸਾਨੂੰ ਪਤਾ ਲੱਗੇਗਾ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲੋਂ ਵਿਛੜੇ ਹੋਏ ਜਦੋਂ ਸਾਨੂੰ ਵਿਛੋੜੇ ਦਾ ਅਹਿਸਾਸ ਹੋਏਗਾ। ਜਿੰਨਾ ਚਿਰ ਸਾਨੂੰ ਵਿਛੋੜੇ ਦਾ ਅਹਿਸਾਸ ਨਹੀਂ ਓਨਾ ਚਿਰ ਅਸੀਂ ਦੁਨਿਆਵੀ ਸੁੱਖ ਦੇ ਵਿੱਚ ਦੁਨਿਆਵੀ ਪਦਾਰਥਾਂ ਦੇ ਵਿੱਚ ਹੀ ਆਪਣਾ ਸੁੱਖ ਲੱਭਦੇ ਰਵਾਂਗੇ। ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ ਪਿਆਸ ਨਾ ਜਾਏ ਹੋਰਤ ਕੀਤਾ ਜਿਚਰ ਹਰ ਰਸ ਪੱਲੇ ਨਾ ਪਾਏ। ਹੁਣ ਗੱਲ ਕੀ ਹੈ ਅਸੀਂ ਹੋਰ ਦੁਨਿਆਵੀ ਪਦਾਰਥਾਂ ਦੇ ਵਿੱਚ ਹੋਰ ਦੁਨਿਆਵੀ ਪਦਾਰਥਾਂ ਨੂੰ ਇਕੱਠਾ ਕਰਕੇ ਸੋਚਦੇ ਹਾਂ ਕਿ ਸਾਡੀ ਪਿਆਸ ਬੁੱਝ ਜਾਏਗੀ ਪਰ ਉਹ ਪਿਆਸ ਉਦਾਂ ਦੀ ਉਦਾਂ ਹੀ ਵੱਧਦੀ ਰਹੇਗੀ ਸਾਨੂੰ ਤੰਗ ਕਰੇਗੀ। ਜੇ ਪਾਣੀ ਦੀ ਪਿਆਸ ਲੱਗੀ ਹੈ ਤੇ ਮਨੁੱਖ ਕੋਈ ਬਾਹਰ ਦੀਆਂ ਚੀਜ਼ਾਂ ਖਾਣ ਲੱਗ ਜਾਏ ਤੇ ਉਹ ਖਾਣ ਦੇ ਨਾਲ ਪਿਆਸ ਨਹੀਂ ਮੁਕੇਗੀ ਪਿਆਸ ਪਾਣੀ ਦੇ ਨਾਲ ਮੁਕੇਗੀ। ਇਹ ਵਿਛੋੜਾ ਹੈ ਅੰਦਰ ਦੀ ਜੀਵ ਆਤਮਾ ਦਾ ਆਪਣੇ ਪ੍ਰਭੂ ਪਤੀ ਤੋਂ
ਕੰਤ ਤੋਂ ਅਕਾਲ ਪੁਰਖ ਵਾਹਿਗੁਰੂ ਤੋਂ ਵਿਛੋੜਾ ਏ ਇਹ ਓਨਾ ਚਿਰ ਖੁਆਰ ਹੁੰਦਾ ਰਹੇਗਾ ਜਿੰਦ ਓਨਾ ਚਿਰ ਖੁਆਰ ਹੁੰਦੀ ਰਹੇਗੀ ਜਿੰਨਾ ਚਿਰ ਇਹਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਖੁਰਾਕ ਨਹੀਂ ਮਿਲੇ ਇਹ ਰਸਨਾ ਤੂੰ ਅਨਰਸ ਰਾਜ ਰਹੀ ਤੇਰੀ ਪਿਆਸ ਨਾ ਜਾਏ ਓਨਾ ਚਿਰ ਇਹ ਪਿਆਸ ਨਹੀਂ ਮਿਟੇ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਉਹ ਬਹੁਤ ਵਡਭਾਗੇ ਨੇ ਬਹੁਤ ਕਿਸਮਤ ਵਾਲੇ ਨੇ ਜਿਨ੍ਹਾਂ ਨੂੰ ਇਹ ਪਿਆਸ ਲੱਗਦੀ ਸਤਿਗੁਰ ਜੀ ਰਹਿਮਤ ਕਰਦੇ ਨੇ ਗੁਰਬਾਣੀ ਦੇ ਅੰਦਰ ਜਿਸ ਜਨ ਕਉ ਪ੍ਰਭ ਦਰਸ ਪਿਆਸਾ ਨਾਨਕ ਤਾਂ ਕਹਿ ਬਲ ਬਲ ਜਸ ਜਿਨ੍ਹਾਂ ਨੂੰ ਪਿਆਸ ਲੱਗੇ ਕੇਵਲ ਦਰਸ਼ਨ ਦਰਸ਼ਨ ਗੁਰੂ ਸਾਹਿਬ ਜੀ ਕਹਿੰਦੇ ਨੇ ਮੈਂ ਉਹਨਾਂ ਤੋਂ ਬਾਰ ਬਾਰ ਬਲਿਹਾਰੇ ਜਾਂਦਾ ਜਿਨ੍ਹਾਂ ਨੂੰ ਦਰਸ਼ਨ ਦੀ ਪਿਆਸ ਲੱਗਦੀ ਪਿਆਸ ਦਾ ਕਿੰਨਾ ਵੱਡਾ ਕਨਸੈਪਟ ਹੈ ਜਿਹਨੂੰ ਕੇਵਲ ਪਿਆਸ ਲੱਗ ਮਿਲਣ ਦੀ ਜਿਹੜਾ ਮਿਲਣ ਦੇ ਲਈ ਉਦਮ ਕਰਨ ਲੱਗ ਪਿਆ ਜਿਹੜਾ ਮਿਲਣ ਦੇ ਲਈ ਕੋਸ਼ਿਸ਼ ਕਰਨ ਲੱਗ ਪਿਆ ਤੇ ਜਿਨ੍ਹਾਂ ਨੂੰ ਪਿਆਸ ਲੱਗੇਗੀ ਜਿਨਕੋ ਲੱਗੀ ਪਿਆਸ ਅੰਮ੍ਰਿਤ ਸੇਹੀ ਖਾਏ ਉਹਨਾਂ ਨੂੰ ਹੀ ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਦਾ ਰਸ ਰੂਪੀ ਅੰਮ੍ਰਿਤ ਮਿਲੇਗਾ ਜਿਨ੍ਹਾਂ ਨੂੰ ਪਿਆਸ ਲੱਗੇਗੀ ਜਿਨ੍ਹਾਂ ਦੇ ਅੰਦਰ ਪਿਆਸ ਨਹੀਂ ਹੈ ਬਾਬਾ ਫਰੀਦ ਜੀ ਕਹਿੰਦੇ ਨੇ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਣ ਉਹ ਸਰੀਰ ਨਹੀਂ ਉਹਦੇ ਮਸਾਣ ਉਹਦੇ ਸੜ ਕੇ ਸੁਆਹ ਹੋ ਚੁੱਕਾ ਹੈ ਜਿਹਦੇ ਹਿਰਦੇ ਦੇ ਅੰਦਰ ਪਿਆਸ ਨਹੀਂ ਵਿਛੋੜੇ ਦੀ ਤੜਪ ਨਹੀਂ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਇਹ ਵਿਛੋੜੇ ਤੂੰ ਹੀ ਸੁਲਤਾਨ ਹੈ ਤੂੰ ਬਾਦਸ਼ਾਹ ਹੈ ਜਿਤ ਤਨ ਬਿਰਹੋ ਨਾ ਉਪਜੈ ਜਿਹਦੇ ਅੰਦਰ ਇਹ ਪਿਆਸ ਨਹੀਂ ਅਕਾਲ ਪੁਰਖ ਵਾਹਿਗੁਰੂ ਦੇ ਵਿਛੋੜੇ ਦੀ ਤੜਪ ਨਹੀਂ ਸੋ ਤਨ ਜਾਣ ਮਸਾਣ ਉਹ ਸਰੀਰ ਨਹੀਂ ਹੈ ਉਹ ਤੇ ਮਸਾਣ ਹੈ ਸੜ ਕੇ ਸੁਆਹ ਹੋ ਚੁੱਕਾ ਹੋਇਆ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ ਜਿਹਨੂੰ ਅਹਿਸਾਸ ਹੋਏਗਾ ਪਹਿਲੇ ਵਿਛੋੜੇ ਦਾ ਅਹਿਸਾਸ ਹੋਵੇ ਫਿਰ ਅੰਦਰ ਪਿਆਰ ਉਪਜੇ ਕਿਉਂਕਿ ਜਿਹਦੇ ਲਈ ਪਿਆਰ ਹੋਏਗਾ ਉਹ ਉਹਨੂੰ ਹੀ ਪ੍ਰਾਪਤ ਕਰਨਾ ਚਾਹੇਗਾ ਜਿਹਦਾ ਪਿਆਰ ਪੈਸਾ ਹੈ ਉਹ ਪੈਸੇ ਨੂੰ ਪ੍ਰਾਪਤ ਕਰਨ ਦੇ ਲਈ ਉਦਮ ਕਰੇਗਾ ਜਿਹਦਾ ਪਿਆਰ ਦੁਨਿਆਵੀ ਕਿਸੇ ਮਨੁੱਖ ਦੇ ਨਾਲ ਹੈ ਉਹ ਕੇਵਲ ਉਹਨੂੰ ਪਾਉਣ ਦੇ ਲਈ ਕੋਸ਼ਿਸ਼ ਕਰੇਗਾ ਪਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਇਹ ਝੂਠਾ ਹੈ ਕਿਉਂਕਿ ਦੁਨਿਆਵੀ ਤੌਰ ਤੇ ਕੋਈ ਵੀ ਮਨੁੱਖ ਜਾਂ ਕੋਈ ਵੀ ਧਨ ਪਦਾਰਥ ਹੈ ਇਹ ਸਦਾ ਤੇਰੇ ਨਾਲ ਪਿਆਰ ਨਿਭਾ ਨਹੀਂ ਸਕਦਾ ਜੇ ਨਿਭਾ ਵੀ ਲਵੇ ਤੇ ਵਿੱਚ ਮੌਤ ਆ ਜਾਏਗੀ ਜਿਹੜੀ ਕਿ ਵਿਛੋੜ ਦੇਗੀ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕੇਵਲ ਅਕਾਲ ਪੁਰਖ ਵਾਹਿਗੁਰੂ ਨਾਲ ਪਿਆਰ ਪਾਇਆ ਹੋਇਆ ਪਿਆਰ ਹੈ ਜਿਹੜਾ ਤੇਰਾ ਇੱਥੇ ਤੇ ਉੱਥੇ ਦੋਨੋਂ ਲੋਕਾਂ ਦੇ ਵਿੱਚ ਨਾਲ ਨਿਭ ਸਕਦਾ ਤੇ ਹੁਣ ਮਨ ਵਿੱਚ ਪਿਆਸ ਲੱਗਦੀ ਦਰਸ਼ਨ ਪ੍ਰਾਪਤੀ ਦੀ ਵਿਛੋੜੇ ਦਾ ਅਹਿਸਾਸ ਹੋ ਗਿਆ ਤੇ ਫਿਰ ਕਰਨਾ ਕੀ ਸਤਿਗੁਰੂ ਜੀ ਆਪ ਰਹਿਮਤ ਕਰੋ ਤੇ ਗੁਰੂ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਿਰ ਰਾਹ ਦੱਸਦੇ ਨੇ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਸੰਤ ਸਹਾਈ ਰਾਮ ਕੇ ਸੰਤ ਸਹਾਈ ਪ੍ਰੇਮ ਕੈ ਔ ਤਿਨ ਕੈ ਲਾਗਾ ਪਾਏ ਸੰਤ ਹੁਣ ਇੱਥੇ ਅਸੀਂ ਭੁਲੇਖਾ ਖਾ ਜਾਂਦੇ ਹਾਂ ਜਿੱਥੇ ਸੰਤ ਲਫ਼ਜ਼ ਜਾਂਦਾ ਹੈ ਅਸੀਂ ਸੋਚਦੇ ਹਾਂ ਵੀ ਕਿਤੇ ਕੇਵਲ ਬਾਣਾ ਪਾ ਕੇ ਕੋਈ ਸੰਤ ਬਣ ਜਾਂਦਾ ਹੈ ਤੇ ਜਿਹਨੇ ਬਾਣਾ ਪਾਇਆ ਹੈ ਉਹਦੇ ਸ਼ਰਨ ਵਿੱਚ ਜਾਈਏ ਉਹਦੇ ਚਰਨਾਂ ਵਿੱਚ ਜਾਈਏ ਤੇ ਅਸੀਂ ਅਕਾਲ ਪੁਰਖ ਨੂੰ ਪਾ ਲਾਂਗੇ ਨਹੀਂ ਗੁਰਮੁਖ ਸੰਤ ਸਤਿਗੁਰੂ ਜੀ ਦੀ ਬਾਣੀ ਦੇ ਮੁਤਾਬਿਕ ਜਿਨ੍ਹਾਂ ਨੇ ਸਾਬ ਸਵਾਸ ਸਵਾਸ ਅਕਾਲ ਪੁਰਖ ਦਾ ਨਾਮ ਜਪਿਆ ਆਪਣੇ ਕੰਮਾਂ ਕਾਰਾਂ ਦੇ ਨਾਲ ਸੰਤ ਕੋਈ ਬੈਰਾਗੀ ਤਿਆਗੀ ਤੇ ਚੋਲਾ ਬਾਣਾ ਪਾ ਕੇ ਇੱਕ ਪਾਸੇ ਬੈਠ ਕੇ ਨਾਮ ਜਪਣ ਵਾਲਾ ਨਹੀਂ ਹੋ ਸਕਦਾ ਉਸ ਭੇਖ ਦੇ ਅੰਦਰ ਕੋਈ ਹੋਰ ਵੀ ਹੋ ਸਕਦਾ ਸੰਤ ਲਫ਼ਜ਼ ਨੂੰ ਸਮਝਣਾ ਕਰੀ ਭਗਤ ਰਵਿਦਾਸ ਜੀ ਨੇ ਗੁਰਬਾਣੀ ਵਿੱਚ ਲਿਖਿਆ ਗੋਬਿੰਦ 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 ਸੰਗ ਨਾਮ ਦੇਵ ਮਨ ਲੀਨਾ ਆੜ ਨਾਮ ਕੋ ਛੀਬਰੋ ਹੋਇਓ ਲਾਖੀਣਾ ਭਗਤ ਨਾਮਦੇਵ ਜੀ ਆਪਣੇ ਛੀਬੇ ਦੀ ਕਿਰਤ ਹੈ ਉਹਨਾਂ ਦੀ ਕਢਾਈ ਦੀ ਕਿਰਤ ਕਰਦੇ ਨੇ ਤੇ ਮਨ ਵਿੱਚ ਗੋਬਿੰਦ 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 ਸੰਗ ਨਾਮ ਦੇਵ ਮਨ ਲੀਣਾ ਮਨ ਉਹਨਾਂ ਦਾ ਅਕਾਲ ਪੁਰਖ ਵਾਹਿਗੁਰੂ ਜੀ ਉਸਤਤ ਵਿੱਚ ਤਾਂ ਹੀ ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ ਮਨ ਉਹਨਾਂ ਦਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਿਆ ਹੋਇਆ ਜਿਹਦੇ ਸਦਕਾ ਆੜ ਧਾਮ ਕੋ ਛੀਬਰੋ ਹੋਇਓ ਲਾਖੀਣਾ
भगत नामदेव जी कहते ने जिदा मुल अद्धे आड़ धाम जिदा मुल अद्धे तोले का भी नहीं सी वो लखां दे मुताबिक हो गया नाम जप बुढ़ना तन ना त्याग के प्रीत चरण कबीरा नीच कुला जोलाहरा भयो गुणी गहीरा रविदास टवंता ढोर नीत तिन त्यागी माया माया दा लालच ना कीता अपनी किरत कीती रविदास मास ढोंदे होए भी प्रगट हुआ साध संग तिन दर्शन पाया अकाल पुरख वाहिगुरु दा दर्शन प्राप्त कीता क्योंकि मन अकाल पुरख वाहिगुरु जी दे नाल अकाल पुरख वाहिगुरु जी दे प्यार दे विच भिजिया होया सतगुरु जी बख्शिश करदे ने सैण नाई मुतकारिया ओ घर घर सुनिया हिरदे वसिया पार ब्रह्म भगतां में गणिया क्योंकि हिरदे दे अंदर ओदे मन दे अंदर अकाल पुरख वाहिगुरु जी दे मिलाप दी खिच है प्यार भरिया होया है भगती भरी होई है ते ओ सैण नाई ओ भी अकाल पुरख वाहिगुरु नूं प्राप्त कर जांदा है ते भगतां दे विच गिणिया जांदा है ए ऐसे संत ਤੇ ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਇਹ ਵਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੜ ਭਾਗਾ ਭਗਤ ਧੰਨਾ ਆਪਣੀ ਕਿਰਤ ਕਰਦਾ ਕਰਦਾ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕਰ ਲੈਂਦਾ ਹੈ ਸਾਫ਼ ਸੁਥਰੇ ਮਨ ਦੇ ਨਾਲ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਪਸ਼ਟ ਕਰ ਦਿੱਤਾ ਅਸੀਂ ਜਾਪ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ ਅਕਾਲ ਪੁਰਖ ਵਾਹਿਗੁਰੂ ਪਿਆਰ ਰੂਪ ਦੇ ਵਿੱਚ ਸਾਰੇ ਪਾਸੇ ਸਮਾਇਆ ਹੋਇਆ ਤੇ ਜਿਹੜਾ ਪਿਆਰ ਰੂਪ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਪ੍ਰੇਮ ਰੂਪ ਹੈ ਅਨੁਰਾਗ ਦਾ ਅਰਥ ਹੈ ਪਿਆਰ ਪ੍ਰੇਮ ਤੇ ਉਹਨੂੰ ਪਿਆਰ ਦੇ ਨਾਲ ਹੀ ਪਾ ਸਕਦਾ ਉਹਨੂੰ ਹੋਰ ਚਤਰਾਈਆਂ ਦੇ ਨਾਲ ਨਹੀਂ ਪਾ ਸਕਦਾ ਸਤਿਗੁਰੂ ਜੀ ਨੇ ਬਖਸ਼ਿਸ਼ ਕਰਤੀ ਗੁਰਬਾਣੀ ਦੇ ਅੰਦਰ ਸਾਰੇ ਪਤੇ ਦੱਸ ਦਿੱਤੇ ਨਾ ਤੂੰ ਆਵੇ ਬਸ ਬਹੁਤ ਘਣਾਵਨੇ ਨਾ ਤੂੰ ਆਵੇ ਬਸ ਬਹੁਤਾ ਦਾਨ ਦੇ ਨਾ ਤੂੰ ਆਵੇ ਬਸ ਕਿਤੇ ਸਿਆਣਪੇ ਅਸੀਂ ਕੋਈ ਸਿਆਣਪਾ ਕਰਕੇ ਕੋਈ ਚਤਰਾਈਆਂ ਕਰਕੇ ਨਹੀਂ ਪ੍ਰਾਪਤ ਕਰ ਸਕਦੇ ਸਭ ਕੋ ਤੇਰੇ ਵਸ ਅਗਮ ਗੋਚਰਾ ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ ਕੇਵਲ ਪ੍ਰੇਮ ਭਗਤੀ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਸੀਂ ਰੋਜ਼ ਪੜ੍ਹਦੇ ਹਾਂ ਗੁਰੂ ਸਾਹਿਬਾਨ ਦਾ ਬਚਨ ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਪਾਇਓ ਕਿਉਂਕਿ ਮਨੁੱਖ ਦੇ ਨਾਲ ਵੀ ਅਗਰ ਕੋਈ ਪ੍ਰੇਮ ਕਰੇ ਤੇ ਜਿੱਥੇ ਪ੍ਰੇਮ ਆ ਜਾਂਦਾ ਹੈ ਉੱਥੇ ਬੰਦੇ ਦਾ ਆਪਾ ਮਿਟ ਜਾਂਦਾ ਹੈ ਬੰਦਾ ਝੁੱਕ ਜਾਂਦਾ ਹੈ ਬੰਦਾ ਵਿੱਚ ਨਿਮਰਤਾ ਆ ਜਾਂਦੀ ਹੈ ਇਹ ਗੁਣ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕਰਨ ਮਨੁੱਖ ਦੇ ਅੰਦਰ ਦਇਆ ਆ ਜਾਏ ਪਰਿਦਾ ਬੁਰੇ ਦਾ ਭਲਾ ਕਰ ਕਿਸੇ ਆਮ ਬੰਦੇ ਦਾ ਤੇ ਭਲਾ ਕਰੇਗਾ ਹੀ ਕਰੇਗਾ ਬੁਰੇ ਦਾ ਭਲਾ ਕਰਨਾ ਇਹ ਬਹੁਤ ਵੱਡੀ ਕੁਆਲਿਟੀ ਹੈ ਪਰਿਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹਟਾਏ ਉਹਦੇ ਅੰਦਰ ਇਹ ਕ੍ਰੋਧ ਉਹਦੇ ਅੰਦਰ ਕਾਮ ਉਹਨੂੰ ਹੰਕਾਰ ਆਪਣੇ ਅਧੀਨ ਨਹੀਂ ਕਰ ਸਕੇਗਾ ਜਿਹਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿਛੋੜੇ ਦਾ ਦਰਦ ਹੁੰਦਾ ਉਹਦੇ ਅੰਦਰ ਪ੍ਰੇਮ ਪੈਦਾ ਹੋਏਗਾ ਤੇ ਜਿਹਦੇ ਅੰਦਰ ਪ੍ਰੇਮ ਉਮੜ ਗਿਆ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੇ ਰਾਹ ਤੇ ਤੁਰ ਸਕਦਾ ਸੰਤ ਸਹਾਈ ਰਾਮ ਗਾਮ ਸਤਿਗੁਰੂ ਜੀ ਬਖਸ਼ਿਸ਼ ਕਰਦੇ ਜਿਹੜੀ ਅਜਿਹੀਆਂ ਗੁਰਮੁਖ ਰੂਹਾਂ ਨੂੰ ਉਹ ਤਿੰਨ ਕੇ ਲਾਗਾਂ ਪਾਏ ਉਹਨਾਂ ਦੇ ਨਾਲ ਸੰਗਤ ਕਰ ਕਿਉਂਕਿ ਜੁਵਾਰੀ ਨਾਲ ਸੰਗਤ ਕਰੇਗਾ ਤੇ ਜੂਆ ਖੇਡਣਾ ਸਿੱਖ ਜਾਏਗਾ ਸ਼ਰਾਬੀ ਨਾਲ ਸੰਗਤ ਕਰੇਗਾ ਤੇ ਨਸ਼ੇੜੀ ਬਣ ਜਾਏਗਾ ਤੇ ਜਦੋਂ ਨਾਮ ਜਪਣ ਵਾਲੇ ਗੁਰਮੁਖ ਰੂਹਾਂ ਦੀ ਸੰਗਤ ਕਰੇਗਾ ਤੇ ਤੈਨੂੰ ਵੀ ਨਾਮ ਦਾ ਰੰਗ ਚੜਨਾ ਸ਼ੁਰੂ ਹੋ ਜਾਏ ਸੰਤ ਸਹਾਈ ਰਾਮ ਕੇ ਹੋ ਤਿੰਨ ਕੇ ਲਾਗਾਂ ਪਾਏ ਤੇ ਅੱਗੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਵਿਣ ਪ੍ਰਭ ਕਿਉਂ ਸੁਖ ਪਾਈਏ ਅਕਾਲ ਪੁਰਖ ਵਾਹਿਗੁਰੂ ਜੀ ਦੇ ਸ਼ਰਨ ਤੋਂ ਬਿਨਾਂ ਕਿਤੇ ਸੁਖ ਨਹੀਂ ਪ੍ਰਾਪਤ ਕਰ ਸਕਦਾ ਵਿਣ ਪ੍ਰਭ ਕਿਉਂ ਸੁਖ ਪਾਈਏ ਦੂਜੀ ਨਾ ਹੀ ਜਾਏ ਕਿਉਂਕਿ ਜਦੋਂ ਪਿਆਰ ਹੁੰਦਾ ਹੈ ਨਾ ਦੁਨਿਆਵੀ ਤੌਰ ਤੇ ਵੀ ਹੁਣ ਜੇ ਪਤਨੀ ਹੈ ਪਤਨੀ ਦਾ ਪਤੀ ਦੇ ਨਾਲ ਪਿਆਰ ਹੈ ਤੇ ਪਤੀ ਭਾਵੇਂ ਲੱਖ ਮਾੜਾ ਹੋਵੇ ਉਹ ਦੂਜੇ ਪਾਸੇ ਪਤਨੀ ਨਹੀਂ ਜਾਏਗੀ ਤੇ ਇਸੇ ਤਰ੍ਹਾਂ ਇਸ ਮਾਰਗ ਦੇ ਉੱਤੇ ਇਹ ਮਾਰਗ ਐਸਾ ਮਾਰਗ ਹੈ ਕਿ ਭਾਵੇਂ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ ਪੱਖਾਂ ਫੇਰੀ ਪਾਣੀ ਟੋਵਾ ਜੋ ਦੇਵੈ ਸੋ ਖਾਈ ਇਹ ਏਦਾਂ ਦਾ ਦਰਬਾਰ ਇਹ ਪਿਆਰ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਜਾ ਰਿਹਾ ਪਰ ਭਾਈ ਮਨੀ ਸਿੰਘ ਜੀ ਆਪਣਾ ਸਿੱਖੀ ਸਿਦਕ ਨਹੀਂ ਛੱਡ ਰਹੇ ਇਹ ਪਿਆਰ ਹੈ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਭਾਈ ਤਾਰੂ ਸਿੰਘ ਜੀ ਆਪਣੀ ਖੋਪੜੀ ਆਪਣੇ ਸਰੀਰ ਤੋਂ ਜੁਦਾ ਕਰਨ ਦੇ ਲਈ ਤਿਆਰ ਨੇ ਪਰ ਆਪਣੇ ਗੁਰੂ ਕਲਗੀਧਰ ਦਸਮੇਸ਼ ਪਿਤਾ ਦੇ ਬਖਸ਼ੇ ਹੋਏ ਕੇਸ ਆਪਣੇ ਸਰੀਰ ਤੋਂ ਨਹੀਂ ਜੁਦਾ ਕਰ ਸਕਦੇ ਇਹ ਪਿਆਰ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਿੱਖੀ ਦੇ ਨਾਲ ਭਾਈ ਤਾਰੂ ਸਿੰਘ ਦਾ ਇਹ ਪ੍ਰੇਮ ਹੈ
ਜਿਸ ਪ੍ਰੇਮ ਦੇ ਕਰਕੇ ਸਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਹਿਬਜ਼ਾਦਾ ਬਾਬਾ ਫਤਿਹ ਸਿੰਘ 5 ਤੇ 7 ਸਾਲ ਦੀਆਂ ਉਮਰਾਂ ਵਿੱਚ ਨੀਹਾਂ ਵਿੱਚ ਚੜ੍ਹਨਾ ਪ੍ਰਵਾਨ ਕਰ ਲੈਂਦੇ ਨੇ ਪਰ ਕੋਈ ਹੋਰ ਧਰਮ ਆਪਣਾ ਧਰਮ ਨਹੀਂ ਬਦਲਦੇ ਕਿਉਂਕਿ ਪਿਆਰ ਹੈ ਪਿਆਰ ਹੈ ਆਪਣੇ ਇਤਿਹਾਸ ਦੇ ਨਾਲ ਆਪਣੇ ਵਿਰਸੇ ਦੇ ਨਾਲ ਆਪਣੇ ਧਰਮ ਦੇ ਨਾਲ ਗੁਰਮਤ ਦੇ ਨਾਲ ਜਿਹੜੀ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਭੈ ਕਾਹੂ ਕੋ ਦੇਤ ਨੈ ਨਹਿ ਭੈ ਮੰਨਤੇ ਆਂ ਉਸ ਸੋਚ ਦੇ ਨਾਲ ਪਿਆਰ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਜਿੱਥੇ ਪਿਆਰ ਹੋਏਗਾ ਉੱਥੇ ਫਿਰ ਕੋਈ ਦੂਜਾ ਨਹੀਂ ਆਉਂਦਾ ਵਿਣ ਪ੍ਰਭ ਕਿਉਂ ਸੁਖ ਪਾਈਏ ਦੂਜੀ ਨਾਹੀ ਜਾਏ ਅਵਸਥਾ ਜਿੱਦਾਂ ਦੀ ਮਰਜ਼ੀ ਹੋਏ ਉੱਥੇ ਦੂਜੇ ਪਾਸੇ ਬੰਦਾ ਨਹੀਂ ਜਾਣਦਾ ਉਹ ਬੰਦਾ ਕਲੀਅਰ ਕਰ ਦਿੰਦਾ ਹੈ ਮਨੁੱਖ ਕਲੀਅਰ ਕਰ ਦਿੰਦਾ ਹੈ ਉਹ ਸਿੱਖ ਸਤਿਗੁਰ ਦੇ ਅੱਗੇ ਆਪਣਾ ਸਭ ਕੁਝ ਸੌਂਪ ਕੇ ਕਹਿ ਦਿੰਦਾ ਹੈ ਮੈਂ ਤਾਣ ਜਬਾਨ ਤੋਂ ਹੈ ਮੇਰੇ ਸਵਾਮੀ ਮੈਂ ਤੁਹਾਡੇ ਅੱਗੇ ਅਰਦਾਸ ਮੈਂ ਹੋਰ ਥਾਂ ਨਹੀਂ ਜਿਸ ਪੈ ਕਰੋ ਬੇਨਤੀ ਮੇਰਾ ਦੁੱਖ ਸੁੱਖ ਤੁਹਾਡੇ ਹੀ ਪਾਸ ਜਿੱਥੇ ਪਿਆਰ ਨਹੀਂ ਹੈ ਉੱਥੇ ਮਨੁੱਖ ਸਾਰੇ ਪਾਸੇ ਭਟਕਦਾ ਹੈ ਉੱਥੇ ਮਨੁੱਖ ਸਾਰੇ ਪਾਸੇ ਭਟਕਦਾ ਹੈ ਕਿ ਮੈਂ ਇੱਥੋਂ ਵੀ ਸੁੱਖ ਲੈ ਲਵਾਂ ਜਿੱਥੇ ਪਿਆਰ ਹੈ ਉੱਥੇ ਮਨੁੱਖ ਕੇਵਲ ਇੱਕ ਪਾਸੇ ਲੱਗ ਜਾਂਦਾ ਤੇ ਫਿਰ ਭਾਵੇਂ ਜਿਵੇਂ ਦੀ ਮਰਜ਼ੀ ਅਵਸਥਾ ਵਿੱਚ ਮਾਲਕ ਰੱਖ ਲਵੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਜਿਨ੍ਹਾਂ ਦੇ ਅੰਦਰ ਏਦਾਂ ਦਾ ਪਿਆਰ ਆਉਂਦਾ ਹੈ ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਹੈ ਗਾਏ ਉਹ ਸਦਾ ਸੰਤੁਸ਼ਟ ਹੋ ਜਾਂਦੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੁੱਖ ਦੁੱਖ ਦੋਨੋਂ ਸਮ ਕਰ ਜਾਣਾ ਔਰ ਮਾਨ ਅਪਮਾਨਾ ਹਰਖ ਸੋਗ ਤੇ ਰਹੇ ਅਤੀਤਾ ਤਿੰਨ ਜਗ ਤਤ ਪਛਾਣਾ ਉਹਨਾਂ ਨੂੰ ਸੁੱਖ ਮਿਲ ਜਾਏ ਦੁੱਖ ਮਿਲ ਜਾਏ ਮਾਣ ਮਿਲ ਜਾਏ ਨਿੰਦਿਆ ਮਿਲ ਜਾਏ ਵਿਰੋਧ ਮਿਲ ਜਾਏ ਉਹਨਾਂ ਤੇ ਕੋਈ ਪ੍ਰਭਾਵ ਨਹੀਂ ਪੈਂਦਾ ਸਤਿਗੁਰੂ ਜੀ ਜਿਵੇਂ ਗੁਰਬਾਣੀ ਵਿੱਚ ਬਖਸ਼ਿਸ਼ ਕਰਦੇ ਨੇ ਅਬ ਹਮ ਚਲੀ ਠਾਕੁਰ ਪੈ ਹਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਭਾਵੇਂ ਰੱਖ ਲੈ ਤੇ ਭਾਵੇਂ ਮਾਰ ਦੇ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਹੁਣ ਕੋਈ ਜੋ ਮਰਜ਼ੀ ਕਹਿ ਲੈ ਫਰਕ ਨਹੀਂ ਪੈਂਦਾ ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਹੈ ਗਾਏ ਉਹ ਤ੍ਰਿਪਤ ਹੋ ਚੁੱਕੇ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹਨਾਂ ਦਾ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਪਿਆਰ ਪੈ ਗਿਆ ਆਪ ਤਿਆਗ ਬੇਨਤੀ ਕਰੇ ਲੇਹੋ ਪ੍ਰਭੂ ਲੜ ਲਏ ਤੇ ਉਹਨਾਂ ਨੂੰ ਕਦੀ ਇਸ ਚੀਜ਼ ਦਾ ਮਾਣ ਵੀ ਨਹੀਂ ਹੁੰਦਾ ਕਿ ਅਸੀਂ ਕੇਵਲ ਇੱਕ ਦੇ ਹਾਂ ਮਾਣ ਤਾਂ ਵੀ ਨਹੀਂ ਆਪ ਤਿਆਗ ਉਹ ਆਪਣਾ ਆਪ ਤਿਆਗ ਕੇ ਆਪਣੇ ਆਪ ਨੂੰ ਸਦਾ ਕਰਮਹੀਣ ਸਮਝਦੇ ਨੇ ਗੌਰ ਕਰਨਾ ਗੁਰਮੁਖੋ ਇੱਕ ਕਰਮਵੰਤ ਹੈ ਇੱਕ ਕਰਮਹੀਣ ਹੈ ਉਹ ਸਦਾ ਆਪਣੇ ਆਪ ਨੂੰ ਕਰਮਹੀਣ ਸਮਝਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕਰਮਵਾਨ ਸਮਝਦੇ ਨੇ ਤੇ ਜਿਹੜਾ ਆਪ ਤਿਆਗ ਆਪਣਾ ਆਪ ਤਿਆਗ ਕੇ ਸੇਵਕ ਬਣ ਕੇ ਰਹੇਗਾ ਆਪ ਤਿਆਗ ਬੇਨਤੀ ਕਰੇ ਸਦਾ ਬੇਨਤੀਆਂ ਕਰੇ ਕਿ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਨਾਮ ਦੇ ਨਾਲ ਮੇਲ ਕੇ ਰੱਖਣ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਆਪ ਤਿਆਗ ਬੇਨਤੀ ਕਰੇ ਲੇਹੋ ਪ੍ਰਭੂ ਲੜ ਲਾਏ ਤੇ ਜਿਹੜੇ ਏਦਾਂ ਬੇਨਤੀਆਂ ਕਰੇਗਾ ਤੇ ਫਿਰ ਸਤਿਗੁਰੂ ਮਿਹਰ ਕਰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਉਹਨੂੰ ਆਪਣੇ ਨਾਮ ਦੀ ਪ੍ਰੀਤ ਬਖਸ਼ ਦਿੰਦੇ ਨੇ ਦਾਤ ਬਖਸ਼ ਦਿੰਦੇ ਨੇ ਜੋ ਹਰਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਆਪ ਮੇਲ ਲਵੇ ਆਪ ਬਖਸ਼ਿਸ਼ ਕਰ ਦੇਵੇ ਫਿਰ ਉਹ ਕਦੀ ਉਹ ਵਿਛੜਦੇ ਨੇ ਕਿਉਂਕਿ ਉਹਨਾਂ ਤੋਂ ਉਹ ਸਤਿਗੁਰ ਦੀ ਨਜ਼ਰਾਂ ਦੇ ਵਿੱਚ ਉਹ ਅਕਾਲ ਪੁਰਖ ਦੀ ਨਜ਼ਰਾਂ ਦੇ ਵਿੱਚ ਪਰਵਾਣੇ ਗਏ ਕਬੂਲ ਹੋ ਗਏ ਤੇ ਫਿਰ ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ ਆਪਣੇ ਪ੍ਰੀਤਮ ਦੇ ਕੋਲ ਜੋ ਹਰਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ ਜਿਹੜੇ ਕੱਚੇ ਹੋਣਗੇ ਉਹ ਵਿਛੜ ਜਾਣਗੇ ਉਹ ਟੁੱਟ ਜਾਣਗੇ ਉਹ ਦੁੱਖ ਦੀ ਘੜੀ ਵਿੱਚ ਇੱਧਰ ਉੱਧਰ ਭਟਕ ਜਾਣਗੇ ਪਰ ਜਿਹੜੇ ਮਾਰਗ ਤੇ ਚੱਲਦੇ ਰਹਿਣਗੇ ਜਿਨ੍ਹਾਂ ਨੂੰ ਸਤਿਗੁਰੂ ਬਖਸ਼ ਲਏ ਜਿਨ੍ਹਾਂ ਨੂੰ ਕਰਮ ਖੰਡ ਵਿੱਚ ਪਹੁੰਚ ਜਾਣ ਕਰਮ ਦਾ ਅਰਥ ਹੈ ਬਖਸ਼ਿਸ਼ ਜਿਨ੍ਹਾਂ ਦੀ ਸੇਵਾ ਜਿਨ੍ਹਾਂ ਦੀ ਮਸ਼ਕਤ ਜਿਨ੍ਹਾਂ ਦੀ ਮਿਹਨਤ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਕਬੂਲ ਹੋ ਗਈ ਉੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਧ ਮਹਾਬਲ ਸੂਰ ਉੱਥੇ ਸੂਰਮੇ ਲੋਕ ਉਸ ਅਵਸਥਾ ਤੇ ਜਾਂਦੇ ਨੇ ਤੇ ਜਿੱਥੇ ਉਹ ਜਾਂਦੇ ਨੇ ਉੱਥੇ ਕੋਈ ਹੋਰ ਨਹੀਂ ਪਹੁੰਚ ਸਕਦਾ ਤਿੰਨ ਮੈਂ ਆਰਾਮ ਰਿਹਾ ਭਰਪੂਰ ਉਹਨਾਂ ਦੇ ਇੱਕ ਇੱਕ ਰੋਮ ਦੇ ਵਿੱਚ ਉਹਨਾਂ ਦੇ ਬੋਲਾਂ ਦੇ ਵਿੱਚ ਉਹਨਾਂ ਦੀ ਸੋਚ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ ਹੈ ਉਹ ਸਦਾ ਭਲਾ ਮੰਗਦੇ ਉਹ ਸਦਾ ਭਲਾ ਕਰਦੇ ਇਹ ਅਵਸਥਾ ਹੈ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੂੰ ਭਾਈ ਦਾਤੂ ਦੀ ਲੱਤ ਵੱਜਦੀ ਹੈ ਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੀ ਭਾਈ ਦਾਤੂ ਜੀ ਨੂੰ ਕਹਿੰਦੇ ਨੇ ਕਿ ਕਿਤੇ ਤੁਹਾਨੂੰ ਸੱਟ ਤਾਂ ਨਹੀਂ ਲੱਗੀ ਕਿਉਂਕਿ ਮੇਰਾ ਬਿਰਧ ਸਰੀਰ ਹੈ ਪੱਥਰਾਂ ਵਰਗੇ ਹੱਡ ਨੇ ਕਿਤੇ ਤੁਹਾਨੂੰ ਮਾਰਦਿਆਂ ਲੱਗ ਨਾ ਗਈ ਇਹ ਆਪ ਤੇ ਆ ਗਿਆ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੱਬੀ ਗੁਣ ਨੇ
सत दा संतोख दा दया दा प्यार दा माफ करन दा ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਤੇ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਉਹ ਹਰੀ ਵਰਗੇ ਹੋ ਗਏ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਨੇ ਨਾ ਵੀ ਭਗਤ ਦਾ ਗੁਣ ਕਿਹੋ ਜਿਹਾ ਹੁੰਦਾ, ਉਹ ਰੋੜੇ ਵਰਗਾ ਕਿੱਥੋਂ ਜੀ ਸ਼ੁਰੂ ਕਰਦੇ ਨੇ ਤੇ ਅੰਤ ਵਿੱਚ ਆ ਜਾਂਦੇ ਨੇ ਹਰਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਉਹ ਹਰੀ ਰੂਪ ਬਣ ਜਾਂਦੇ ਨੇ ਕਿਉਂਕਿ ਉਹਨਾਂ ਦੇ ਅੰਦਰ ਹਰੀ ਦੀਆਂ ਕੁਆਲਿਟੀਜ਼ ਆ ਗਈਆਂ, ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਕੁਆਲਿਟੀਜ਼ ਆ ਗਈਆਂ, ਉਹਨਾਂ ਦੇ ਅੰਦਰ ਦਇਆ ਦਾ ਗੁਣ ਆ ਗਿਆ, ਉਹ ਤ੍ਰਿਪਤ ਹੋ ਗਏ। ਤੇ ਸਤਿਗੁਰੂ ਜੀ ਅਖੀਰਲੀ ਪੰਕਤੀਆਂ ਵਿੱਚ ਸਪਸ਼ਟ ਕਰਦੇ ਨੇ, ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਨਾਏ। ਉਹਨਾਂ ਨੂੰ ਹੁਣ ਹੋਰ ਕੋਈ ਉਹਨਾਂ ਦੀ ਮੰਗ ਨਹੀਂ ਰਹੀ। ਤੇ ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਯਾ ਹਰ ਰਾਏ। ਉਹ ਫਿਰ ਅਸੂ ਦੇ ਮਹੀਨੇ ਦੇ ਵਿੱਚ ਉਹ ਸੁਖੀ ਵਸਦੀਆਂ ਨੇ, ਉਹ ਅਸੂ ਦੇ ਮਹੀਨੇ ਵਿੱਚ ਵੀ ਤੇ ਸਦਾ ਹੀ ਉਹ ਸੁਖੀ ਵਸਦੇ ਨੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਨ੍ਹਾਂ ਤੇ ਬਖਸ਼ਿਸ਼ ਕਰ ਦਿੱਤੀ, ਜਿਨ੍ਹਾਂ ਦੇ ਅੰਦਰ ਇੱਕ ਖਿੱਚ ਲੱਗ ਜਾਂਦੀ। ਸੋ ਸਤਿਗੁਰੂ ਮਿਹਰ ਕਰਨ ਸਾਡੀ ਵੀ ਭਟਕਣਾ ਕਰਮ ਕਾਂਡ ਇਹ ਸਾਰੀਆਂ ਚੀਜ਼ਾਂ ਵਹਿਮ ਭਰਮ ਸਾਡੇ ਖਤਮ ਹੋਣ, ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਆਪਣੇ ਆਪ ਨੂੰ ਸਮਰਪਣ ਕਰ ਸਕੀਏ, ਅਸੀਂ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰ ਸਕੀਏ, ਸਤਿਗੁਰ ਸੱਚੇ ਪਾਤਸ਼ਾਹ ਸਗਲ ਦੁਆਰ ਕੋ ਛੱਡ ਕੇ ਗਏ ਹੋ ਤੋ ਹਰ ਦੁਆਰ ਬਾਹ ਗਹੇ ਕੀ ਲਾਜਿਸ ਗੋਬਿੰਦ ਦਾਸ ਤੁਹਾਰ। ਸਵੈਣੀਆਂ ਕੋ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਲਈ ਖਿਮਾ ਬਖਸ਼ਣੀ, ਸਤਿਗੁਰੂ ਮਿਹਰ ਕਰਨ ਇਹ ਅਸੂ ਦਾ ਮਹੀਨਾ ਜਿਹੜਾ ਚੜ੍ਹਿਆ, ਹਰ ਇੱਕ ਸਿੱਖ ਦਾ ਆਪਣੇ ਗੁਰੂ ਦੇ ਨਾਲ ਪ੍ਰੀਤ ਪਵੇ। ਗੁਰੂ ਅੱਗੇ ਇੱਕ ਵਾਰ ਅਰਦਾਸ ਕਰਦੀ ਹੈ, ਸਤਿਗੁਰੂ ਪਿਛਲੇ ਔਗੁਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਏ। ਸਤਿਗੁਰੂ ਦੇ ਅੱਗੇ ਇੱਕ ਵਾਰ ਗਲ ਵਿੱਚ ਪੱਲਾ ਪਾ ਕੇ ਬੇਨਤੀ ਕਰੀਏ, ਰਾਮਈਆ ਹਉਮ ਬਾਰਿਕ ਤੇਰਾ ਕਾਹੇ ਨਾ ਖੰਡਸ ਅਵਗਨ ਮੇਰਾ। ਤੇ ਸਤਿਗੁਰੂ ਸਦਾ ਬਖਸ਼ਿਨ, ਸਤਿਗੁਰੂ ਸਦਾ ਟੂਟੀ ਗਾਡਨ ਹਰ ਗੋਪਾਲ। ਤੇ ਆਓ ਮਿਹਰ ਕਰਨੀ ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਾਂ, ਤਾਂ ਜੋ ਸਤਿਗੁਰੂ ਜੀ ਕਿਰਪਾ ਕਰਨ ਇਹ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।